जी अस्सलाम वालेकुम नाज़रीन, तुसीं वेख रहे हो एशियन टीवी ते मैं तुहाडी अपनी होस्ट हुरिया वकास। अज मैं फिर तुहाडे वास्ते प्रोग्राम लैके हाज़र होई हां एशियन दे हासे। ते तुसीं चंगी तरह जानदे हो साडे नाल हर दफ़ा एक नवे मेहमान हुंदे ने, ते अज दे साडे मेहमान ने जिहड़े चिड़ियां फड़ के वेचदे ने ते लोकां नूं कहिंदे ने इहनां दा सदका दिओ। आओ नाज़रीन उहनां नाल गल करने आ। ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਸੀਂ ਚਿੜੀਆਂ ਫੜ ਕੇ ਵੇਚਦੇ ਹੋ? ਮੈਂ ਕਾਹਦੀ ਸ਼ਰਮ ਨਹੀਂ ਆਉਂਦੀ ਕਿ ਅੰਮਾ ਜੀ ਇੱਥੇ ਰੱਖ ਕੇ ਰੋਟੀ ਖਾ ਰਹੇ, ਮੈਂ ਥੱਲਿਓ ਇੰਜ ਕਰਤਾ। ਅਸੀਂ ਕੰਮ ਕਰਨੇ, ਸਾਡਾ ਬਿਜ਼ਨਸ ਆ, ਜਾਂ ਸ਼ਰਮ ਮੈਨੂੰ ਕਾਹਦੀ? ਐਵੇਂ ਮੈਂ ਬੱਤੀ ਚੋਰੀ ਕਰ ਰਿਹਾ, ਉਹ ਤਾਂ ਲੋਕਾਂ ਨੂੰ ਆਉਂਦੀ ਨਹੀਂ, ਕਰੋੜਾਂ ਰੁਪਏ ਦੇ ਘਪਲੇ ਮਾਰਨ ਡਏ ਆ। ਉਹ ਤੁਸੀਂ ਸੜਕ 'ਤੇ ਖਲੋ ਕੇ ਚਿੜੀਆਂ ਵੇਚਣ ਲੱਗ ਪੈਂਦੇ ਜੇ? ਹੁਣ 8-9 ਚਿੜੀਆਂ ਵਾਸਤੇ ਦਫ਼ਤਰ ਪਾ ਲਈਏ। ਤੁਸੀਂ ਗੱਲਾਂ ਕਰ ਰਹੇ ਹੋ, ਮੈਨੂੰ ਸਮਝ ਨਹੀਂ ਆਉਣ ਡਈ। ਇਹ ਮੇਰੇ ਵਾਲਦ ਸਾਹਿਬ ਇਹ ਕੰਮ ਕਰਦੇ ਰਹੇ, ਮੇਰੇ ਦਾਦਾ ਜੀ ਇਹ ਕੰਮ ਕਰਦੇ ਰਹੇ। अच्छा। सदका जिहड़ा बुलावां नूं टालदा जे। अच्छा। मेरा एक यार आ, उहदी 42 साल उम्र आ। अच्छा। रोज सदका देंदा जी, उहनूं कोई बुला नहीं चमड़ी। कल उहने सदका नहीं दित्ता ते राती उहदी तेल बहिंदी सी। ओह इह किहड़ा सदका जिहड़ा चिड़ियां कावां फड़ के तुसीं दिंदे जे? ओह देखो जी, कां ही लियाईदा ना, बंदे नूं किहदा हत्थ ला भई, ओह हत्थ ला के छड्डदा सानूं रुपया 300-400 दे दिंदा, साडा वी कम्म हो जांदा, उहदा वी हो जांदा। आ बल्कि पीसी ए वारी दे अगे अगर किसे नूं कहीए ना हत्थ ला के कां छड्ड, बंदे 2-2, 2500 रुपया दे जांदे आ, ते पिछा भौंक नहीं मिलदे। ਉਹ ਕਿਹੜਾ ਸਦਕਾ ਤੁਸੀਂ ਛੱਡ ਕੇ ਫਿਰ ਫੜ ਕੇ ਫਿਰ ਵੇਚਣਾ ਸ਼ੁਰੂ ਕਰ ਦਿੰਦੇ ਜੇ? ਇਹ ਤੇ ਐਵੇਂ ਖਵਾਵਾਂ ਬਣੀਆਂ, ਗੱਲਾਂ ਬਣੀਆਂ ਨੇ। ਇੱਕ ਚੀਜ਼ ਛੱਡ ਦਿੱਤੀ, ਉਹ ਕਿਸ ਤਰ੍ਹਾਂ ਬੰਦਾ ਫੜ ਸਕਦਾ? ਇਹ ਅਸੀਂ ਮਿਹਨਤ ਨਾਲ ਫੜ ਕੇ ਲਿਆਉਂਦੇ ਆ। ਉਹ ਤੁਸੀਂ ਬੜੇ ਕਾਰੀਗਰ ਹੋ, ਸਭ ਸਾਨੂੰ ਸਾਰਾ ਪਤਾ ਤੁਹਾਡਾ। ਕਾਰੀਗਰ ਕਾਹਦਾ, ਮੈਂ ਖਰਾਤ 'ਤੇ ਚਿੜੀਆਂ ਬਣਾਉਂਦਾ, ਚੂੜੀ ਪਾ ਕੇ ਚਿੜੀ ਕੱਸੀ ਹੈ ਯਾਰ, ਬੜਾ ਕਾਰੀਗਰ। ਦੇਖੋ ਤੁਹਾਨੂੰ ਨੌਲੇਜ ਨਹੀਂ ਇਸ ਗੱਲ ਦੇ ਬਾਰੇ, ਸਮਝ ਨਹੀਂ ਤੁਹਾਨੂੰ। ਮੈਂ ਚੰਗਾ ਭਲਾ ਪੜ੍ਹਿਆ ਲਿਖਿਆ, ਮੈਂ ਕੋਈ ਅਨਪੜ੍ਹ ਬੰਦਾ ਨਹੀਂ ਗਾ। ਤੁਸੀਂ ਮੈਨੂੰ ਮੇਰਾ ਹੁਲੀਆ ਵੇਖੋ, ਆਹ ਹੁਲੀਆ ਸਾਡਾ ਇੰਜ ਦਾ ਨਾ ਹੋਵੇ ਤਾਂ ਕਹਿੰਦੇ ਸਦਕੇ ਵਾਲਾ ਨਹੀਂ ਗਾ। अच्छा, जेड़ा तुसी चिड़िया का सदका दें जे कि जी इन्हों हाथ लाओ तो याद करो, तो यह जोड़ा क्यों देंगे जी? भाई एक भी दौ तो वह भी उन्ना ही फायदा, जोड़ा इसलिए कही कि जिते 100 रुपया कमा 200 कमा ली। अच्छा अच्छा, बिचो एक कुणी है तुहाडी? हाँ जी, हाँ जी, हाँ जी। अच्छा, मैं समझी कोई ओ जोड़ा आजाद करो ते दो जी विछड़े होए मिल जांदे ने, असी आ सुनी सी कहानी। सदका बुलावा नूं टालदा जी, गल ते इंजी है। अच्छा अच्छा। कई बंदे सदका देने तो बाद उस टाइम मत्था नूं इंजन करन लग पैंदे ने कि फ्रैश हो गया। ठीक है, हालांकि कड़ी गल है, बे फर्क पैंदा जाके देर बाद। ठीक है, तो हर किस्म का सदका, काले मां का जिहड़ा सदका ना। अच्छा अच्छा। वह तुम अगर सुट दो चौराहे च, जिहड़ा बंदा पहला लंघेगा वह बुरा होगा, तुहाडा भला हो जाएगा। मथे का सदका बंदे कहते नहीं यार, एक बंदे 40,000 रुपया दिता, मथे ही नहीं लगन दिया, यो मथे की गल हो रही है। अजे भी रिश्ता वेखण जाइए तो बुढ़िया नहीं गल्लां करदियां, कुड़ी वैसे मूँह मथे लगती है, यो मथे का सदका जी। अजे भी नवा घर बनाओ तो कहते ने बाहर टैलां लवाओ जी, मथा सोहना नजर आना चाहिए, वो मथे की गल हो रही है, वो मथे की गल हो रही है। तुसीं सवेर दे मेरे मथे लगे हो ना, कोई काम नहीं होया मेरा, मैं इत्थे ही बैठा। ते किड़ियां तुसीं फड़दे किवें जे? ए असीं इक लाल वाल वाली माई है, पहले रोंदी है फिर हसदी है फिर कहिंदी उहनूं फड़ के लिया। बात गलेल हुंदी मारी दी जां जाके फड़ लईदी है, जो सौखे काम आ। अच्छा अच्छा, की समझदे हो तुसीं? पढ़े लिखे लोग ना हर गल नूं औखा कर दिंदे हो, या पकड़ के कैसे हो, गिरते नहीं हो, आपका गिटा तो नहीं निकला, चक्करां च पै जांदे हो, काम हैगा साडा, सानूं जाण दिओ वी तुसीं चैनल ते पाया है, ਤੁਸੀਂ ਹੱਸਦੇ ਹੋ ਤਾਂ ਲੱਗਦਾ ਕਿਸੇ ਦੀ ਤਨਖਾਹ ਵੱਧ ਰਹੀ ਹੈ। ਮੈਂ ਤੁਹਾਡੇ ਕੋਲੋਂ ਇਹ ਪੁੱਛਣਾ ਚਾਹਨੀ ਆ ਤੇ ਜਿਹੜੀਆਂ ਤੁਹਾਡੇ ਕੋਲੋਂ ਕੀ ਮੈਂ ਖਾਵਾਂਦਾ ਤੁਹਾਡੇ? ਮੈਨੂੰ ਗੈਸਟ ਬੁਲਾਇਆ ਉਂਝ ਦੀਆਂ ਗੱਲਾਂ ਕਰੋ ਮੇਰੇ ਨਾਲ। ਮੈਂ ਤੇਰੇ ਕੋਲੋਂ ਇਹ ਪੁੱਛਣਾ ਚਾਹਨੀ ਆ ਤੇ ਜਿਹੜੀਆਂ ਚਿੜੀਆਂ ਤੂੰ ਫੜਦੇ ਆ, ਉਹ ਗੱਲ ਵੀ ਸੁਣਦੀਆਂ ਨੇ ਕਿ ਨਹੀਂ ਤੇਰੀ? ਕਿਉਂ ਇੱਕਦਮ ਕੱਚਾ ਸਾਂਦਾ ਬਾਹਰ ਆਇਆ, ਜਿਹੜੀ ਐਂਕਰ ਬਣ ਕੇ ਤਮੀਜ਼ ਨਾਲ ਬੈਠੀ ਸੀ, ਮੈਂ ਤੁਹਾਡੇ ਕੋਲੋਂ ਇਹ ਪੁੱਛਣਾ, ਮੈਨੂੰ ਡਰ ਹੋਣੇ ਮਸ਼ੀਨ ਲਾ ਕੇ ਕੱਪੜੇ ਨਾ ਧੋਣ ਲੱਗਦਾ ਜਿਵੇਂ ਬੋਲਣ ਦੀ ਜਿੱਡਾ ਤਾਂ ਜੁਸੈਫ ਦੀ ਔਰਤ ਰੋਜ਼ ਮਸ਼ਹੂਰ ਨਹੀਂ ਮਹੱਲੇ 'ਚ, ਖਾਮਦ ਨੂੰ ਕੁੱਟ ਕੇ ਨਾਸ਼ਤਾ ਕਰਦੇ। ਇਹ ਕੰਮ ਆ ਜੀ ਸਾਡਾ, ਸਾਡਾ ਬਾਈ ਕੰਮ, ਆਪਾਂ ਤਿੰਨਾਂ ਚਾਹੋ ਨਸਲਾਂ ਤੋਂ ਕਰ ਰਹੇ ਹਾਂ, ਹੋਰ ਕੋਈ ਸਿੱਖਿਆ ਹੀ ਨਹੀਂ ਹੈਗੀ, ਇਹੋ ਹੀ ਕਰ ਰਹੇ ਹਾਂ। ਆ ਮੇਰਾ ਮੁੰਡਾ ਵੱਡਾ ਹੈ, ਉਹਨੂੰ ਵੀ ਇਸੇ ਕੰਮ 'ਤੇ ਹੀ ਪਾਉਣਾ, ਇਨਵੈਸਟਮੈਂਟ ਕੋਈ ਨਹੀਂ ਹੈਗੀ। ਅੱਛਾ, 2500 ਰੁਪਏ ਦੇ 2 ਪਿੰਜਰੇ ਲਈ ਦੇ, ਕਈ ਤਰੀਕੇ ਦੇ, ਸੈਂਟਰ 'ਚ ਇੱਕ ਡਾਂਗ ਰੱਖੀ ਦੀ, ਲੈ ਕੇ ਟੁਰ ਪਈ ਤਾਂ। ਵਾਹ ਵਾਹ, ਮਤਲਬ ਇਹ ਬੱਚਤ ਹੀ ਬੱਚਤ ਹੈ ਤੁਹਾਨੂੰ? ਨਿਰੀ ਬੱਚਤ ਹੈ ਜੀ ਸਾਨੂੰ। ਅਤੇ ਇੱਕ ਚਿੜੀ ਕਿੰਨੇ ਦੀ ਉਡਾਉਂਦੇ ਜੇ? ਉਹ ਮੋਤਰਮਾ ਕੋਈ 100 ਰੁਪਇਆ ਦੇ ਜਾਂਦਾ, ਕੋਈ 90 ਰੁਪਏ, ਕੋਈ 80 ਰੁਪਈਏ। ਉਹ ਜਿੱਥੇ ਤੁਹਾਡਾ ਡਾ ਲੱਗ ਜੇ। ਦਾ ਕਿਹੜਾ, ਅਸੀਂ ਬੱਸਾਂ ਲੁੱਟਣ ਡਏ, ਦਾ ਕਿੱਥੇ ਲੱਗ ਜੇ ਸਾਡਾ? ਦਾ ਹੀ ਸਿੱਧਾ ਸਿੱਧਾ ਲੋਕਾਂ ਨੂੰ ਬੇਵਕੂਫ ਬਣਾਉਂਦੇ ਜੇ। ਨਹੀਂ, ਕਾਹਦੇ ਅਸੀਂ ਬੇਵਕੂਫ ਬਣਾਉਂਦੇ? ਅਸੀਂ ਸਦਕੇ ਵਾਲੇ ਜਾਂ ਸਿਆਸਤਦਾਨ ਆ, ਜਾਂ ਅਸੀਂ ਨਿਊਜ਼ਕਾਸਟਰ ਆ, ਲੋਕਾਂ ਨੂੰ ਬੇਵਕੂਫ ਬਣਾਉਂਦੇ ਆ ਕਿ ਵੇਖੋ ਨਾਜ਼ਰੀਨ ਨੂੰ ਤੇ ਖਾਨੇ ਵਾਲ ਕੀ ਹੋਣ ਡਿਆ, ਹੁਣ ਕੱਖ ਵੀ ਨਹੀਂ ਡਿਆ ਹੁੰਦਾ। ਤੇ ਚਿੜੀ ਦਾ ਕਾਹਦਾ ਸਦਕਾ ਹੋਇਆ? ਚਿੜੀ ਕੋਈ ਜਾਨ ਬਚਾਉਂਦੀ ਹੈ?
चिड़ी का जानवर जिंदा जानवर है ना। अच्छा। जान का सदका जान हों ठीक है। जो हम रावी के किनारे सदका सुटते हैं बंदे है लोग लेंगे उन्होंने को लखा करोड़पति ने। अच्छा। एक सदके वाले ने अपनी धी का विआह किया, उन्हें अपने जवाई को कार दी। क्या बात है, मतलब तुम कमाते ठीक हो। जाहिर है कि इनवैसटमेंट ही कोई नहीं है, काम कर रहे हैं उत्तों रावी गोश्त सुटते हैं, थले मुंडे रखे ने चुके फिर उत्ते लै आते हैं। छिले च उठ के आया छिले च उठ के नहीं आया, मेरे हुलिये वर्गे बंदे ना पिंडा च नाई हुंदे ने। नहीं सिर पीड़ तू पाया पटका? और नहीं यह गैटअप हुंदा, तेनू क्यों नहीं समझ आउंदी बीबी? गैटअप हुंदा, गैटअप हुंदा। तेरे वर्गियां ना बुढ़िया चैनल ते आके कहंदियां नाज़रीन पहले घी डाला फिर मसाला डाला, हाय मैं मर गई आ की बन गया। इन्नी सारी डिश खराब कर छड्डी तू, फट के छड्ड इन्हां गल्लां नू। ये साडा काम है, साडा यूनिफॉर्म है जी। अच्छा अच्छा, ते तुसीं इह दस्सो चिड़ियां तुसीं लियांदे कित्थों जे? ये असीं चले जांदे आ तुसीं वेखी अकबरी मंडी, उहदे नाल परले पासे परिंदियां दे हैगे ने, उह ਤੁਸੀਂ ਵੇਖਿਆ ਹੋਣਾ ਜੰਗਲੇ ਜੁਗਲੇ ਬਣੇ ਹੁੰਦੇ ਆ, ਇੱਕ ਮੋਰੀਆ ਤੋਂ ਅੰਦਰ ਵੜੋ ਤੇ ਉੱਥੋਂ ਮਿਲ ਜਾਂਦੀਆਂ, ਉੱਥੋਂ ਲੈ ਆਓ ਜਾ ਕੇ ਤੁਸੀਂ ਤੁਸੀਂ ਵੀ ਸਦਕਾ ਸਵੇਰ ਤੋਂ ਲਾਉਣਾ? ਨਹੀਂ ਨਹੀਂ ਮੈਂ ਕਹਿੰਦਾ ਲਾ ਲਓ ਤੁਸੀਂ ਵੀ ਨਹਿ ਖਲੋਵੋ ਨਹਿਰ ਦੇ ਕਿਨਾਰੇ, ਮੈਂ ਲੋਕਾਂ ਤੋਂ ਚਿੜੀਆਂ ਵਾਰ ਵਾਰ ਕਰਦੇ ਕਿਉਂਕਿ ਲੋਕ ਆਪ ਤੁਹਾਡੇ ਸਦਕੇ ਵਾਰੀ ਜਾਣ, ਇੱਕ ਬੰਦੇ ਨੇ ਤਿੰਨ ਤਿੰਨ ਵਾਰੀ ਸਦਕਾ ਦੇਣਾ ਉੱਥੇ ਚੱਲ ਨਹੀਂ ਯਾਰ ਉਹਦੇ ਕੋਲ ਜਿਹੜੀ ਉਹ ਸਦਕੇ ਵਾਲੀ ਨਹੀਂ। ਜਿਹੋ ਜਿਹਾ ਤੇਰਾ ਮੂੰਹ ਦਿਲ ਕਰਦਾ ਤੈਨੂੰ ਆਪਣੇ ਤੋਂ ਵਾਰ ਕੇ ਸੁੱਟਦੇ ਆ ਤੇਰਾ ਸਦਕਾ। ਆ ਮੈਨੂੰ ਵਾਰ, ਮੈਂ ਵੈਸੇ ਨਾ ਤੇਰੇ ਸਦਕੇ ਵਾਰੀ ਚਲਾ ਜਾਵਾਂ, ਦੇਸੀ ਸਾਫਟਰ ਕੀ ਤੇਰੀ ਸ਼ਕਲ ਲੈ ਤੇ ਮੈਨੂੰ ਮੇਰੇ ਸਦਕੇ ਵਾਰੀ ਨਾ ਜਾਈ, ਮੇਰੇ ਬੰਦੇ ਨੇ ਸੁਣ ਲਿਆ ਨਾ ਤੇ ਉਹਨੇ ਤੈਨੂੰ ਤੌਣੀ ਲਾ ਦੇਗਾ। ਬੰਦਾ ਵੀ ਹੈ ਤੇਰਾ ਤੇ ਲੈ ਬੜੀ ਗੱਲ ਹੈ, ਮੈਨੂੰ ਪਹਿਲੇ ਦੱਸ ਮੈਂ ਇੰਨਾ ਟਾਈਮ ਹੀ ਨਾ ਜ਼ਾਇਆ ਕਰਾਂ ਭਾਈ ਆਸ਼ਿਕ ਨੇ ਤੇ ਕਿਹਾ ਸੀ ਆ ਜਾ ਤੂੰ ਆਏ ਉਹਦਾ ਵਿਆਹ ਹੋਣਾ, ਮੈਂ ਤੇ ਉਸ ਚੱਕਰ 'ਚ ਮਿਹਨਤ ਕਰਨ ਡਿਆ। ਦੇਖੋ ਜਿਹੜਾ ਸਦਕੇ ਦਾ ਕੰਮ ਆ ਨਾ ਜੀ, ਇਹ ਬੁਲਾਵਾਂ ਨੂੰ ਟਾਲਦਾ, ਬਿਲਕੁਲ ਸਹੀ ਕੰਮ ਆ। ਅਸੀਂ ਮਿਹਨਤ ਕਰ ਰਹੇ, ਅਸੀਂ ਅਰਸਾ ਦਰਾਸ ਤੋਂ ਕੰਮ ਕਰ ਰਹੇ, ਤੁਹਾਨੂੰ ਕੋਈ ਸਾਡੇ 'ਤੇ ਇਤਰਾਜ਼ ਨਹੀਂ ਹੋਣਾ ਚਾਹੀਦਾ। ਅਤੇ ਅੱਛਾ ਜਿਹੜੀ ਆ ਤੁਸੀਂ ਇਹ ਸਦਕੇ ਦੀਆਂ ਚਿੜੀਆਂ ਉੱਡ ਜਾਂਦੀਆਂ, ਤੁਸੀਂ ਫਿਰ ਫੜਦੇ ਹੋ ਪਰ ਕੱਟੇ ਹੁੰਦੇ ਤੁਸੀਂ? ਬਾਰ ਬਾਰ ਤੇਰਾ ਚਿੜੀਆਂ ਤੇ ਦੇ ਨੜਿਆ, ਤੂੰ ਗਾਣਾ ਤਾਂ ਨਹੀਂ ਸੁਣ ਬੇਟੀ ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲਾ, ਅਸਾਂ ਘਰੇ ਰਹਿਣ। ਮੈਨੂੰ ਲੱਗਦਾ ਤੁਸੀਂ ਉੱਥੋਂ ਹੀ ਫੜ ਕੇ ਲਿਆਂਦੇ ਜੇ। ਉੱਥੋਂ ਨਹੀਂ ਫੜ ਕੇ ਲਿਆਂਦੀਆਂ, ਉਹਦੇ ਤਫੈਲ ਲਿਆਈ ਸਾਹਿਬ ਬੜਾ ਅਰਸਾ ਵੇਲੇ ਗਾਇਆ ਵੱਡੇ ਲੋਕ ਸਾਨੂੰ ਕੀ ਸਮਝ ਨਹੀਂ, ਇਹ ਉੱਥੋਂ ਮੰਡੀਓ ਲਿਆਈ ਦੀਆਂ, ਲਿਆ ਕੇ ਸਾਨੂੰ ਪਿੱਛੋਂ ਪੈਂਦੀ 40 ਦੀ 50 ਦੀ, ਅੱਗੇ 100 ਦੀ ਵਿਕ ਜਾਂਦੀ, 150 ਦੀ ਵੀ, 200 ਦੀ ਵੀ, ਸਮਝਦੀ? ਮੈਂ ਕਾਂ ਵੀ ਲੈ ਕੇ ਫਿਰਦਾ ਰਿਹਾ। ਅੱਛਾ। ਉਹ ਕਾਂ ਫਿਰ ਮਹਿੰਗਾ ਪੈਂਦਾ ਸੀ, ਉਹ ਕਵੇਂ ਕਾਂ ਕਾਂ ਲੱਗ ਜਾਂਦੀ ਸੀ ਮਹੱਲੇ 'ਚ, ਮੈਂ ਕਿਹਾ ਛੱਡ ਦਿਓ ਯਾਰ ਇਸ ਗੱਲ ਨੂੰ, ਸਮਝਦੇ? ਉਹਨਾਂ ਨੇ ਕਾਂ ਜਿਹੜਾ ਇਹ ਬੜਾ ਸਪੀਟਰ ਜਾਨਵਰ ਆ। ਅੱਛਾ ਅੱਛਾ। ਇਹ ਘਰ ਛੱਡਣੇ ਬੱਚਿਆਂ ਨੂੰ ਰਸ ਨਹੀਂ ਦਿਖਾਣ ਦਿੰਦਾ, ਖੋ ਕੇ ਲੈ ਜਾਂਦਾ, ਫਿਰ ਮੇਰੇ ਬੱਚਿਆਂ ਨੇ ਕਿਹਾ ਡੈਡੀ ਸਾਨੂੰ ਨਾਸ਼ਤਾ ਨਹੀਂ ਕਰਨ ਦਿੰਦਾ, ਜਾਂ ਇਹਨੂੰ ਰੱਖੋ ਜਾਂ ਸਾਨੂੰ ਰੱਖੋ। ਅੱਛਾ ਅੱਛਾ। ਮੈਂ ਕਿਹਾ ਫਿਰ ਬੁੱਢੀ ਛੱਡਣ ਦਾ ਕੋਈ ਫਾਇਦਾ ਨਹੀਂ, ਕਾਂ ਛੱਡ ਦਿਓ, ਸਮਝ ਜਿਓ? ਠੀਕ ਠੀਕ ਠੀਕ। ਇਹ ਮਸਲੇ ਮਸਾਇਲ ਵਿੱਚ ਹੁੰਦੇ ਰਹੇ। ਮੈਂ ਸੁਣਿਆ ਇੱਕ ਵਾਰੀ ਤੁਸੀਂ ਟਿੰਡ ਘਰਾਲੀ ਤੇ ਕਾਂ ਤੁਹਾਡੇ ਸਿਰ ਟਿੰਡ ਤੇ ਚੁੰਝਾ ਮਾਰਨ ਲੱਗ ਪਿਆ ਸੀ। ਤੈਨੂੰ ਆਪਣਾ ਕੋਈ ਕੰਮ ਨਹੀਂ, ਤੂੰ ਮੇਰੇ ਪਿੱਛੇ ਫਿਰਦੀ ਰਹਿੰਦੀ ਹੈ, ਘਰ ਰਿਹਾ ਕਰ ਤੂੰ ਸਿਆਣੀ ਲੈਣੀ। ਮੈਂ ਮੈਨੂੰ ਇੱਕ ਇਨਫੋਰਮੇਸ਼ਨ ਪਤਾ ਲੱਗੀ, ਮੈਂ ਉਹਦੇ ਬਾਰੇ ਤੁਹਾਨੂੰ ਪੁੱਛਿਆ, ਟਿੰਡ ਕਿਉਂ ਕਰਾਈ ਸੀ ਜਾਂ ਹੋ ਗਈ ਸੀ ਤੁਹਾਡੀ? ਆ ਨਹੀਂ, ਟਿੰਡ ਹੋ ਗਈ ਸੀ ਮੇਰੀ, ਇੱਕ ਵਾਰ ਮੈਂ ਸਦਕਾ ਦਿੱਤਾ ਕਿਸੇ ਨੂੰ, ਬੰਦੇ ਨੂੰ ਨਹੀਂ ਲੱਗਾ, ਉਹਨੇ ਗੁੱਸੇ ਨਾਲ ਮੇਰੀ ਟਿੰਡ ਕਰਤੀ। ਅੱਛਾ, ਗੁੱਸੇ ਨਾਲ? ਮੈਂ ਕਿਹਾ ਕਿੱਥੋਂ ਫੜਿਆ ਗਿਆ ਰੇ? ਮੈਂ ਨਹੀਂ ਫੜਿਆ, ਮੈਂ ਕਿੱਥੇ ਰਹਿਣਾ, ਮੈਂ ਕੋਈ ਸ਼ਾਇਦ ਚੁੱਕਦਾ ਹੀ ਨਹੀਂ, ਫੜੇ ਕਿੱਥੇ ਰਹਿਣਾ? ਅੱਛਾ ਅੱਛਾ। ਮੈਂ ਆਪਣਾ ਕੰਮ ਹੈ ਇਮਾਨਦਾਰੀ ਦਾ ਕੀਤਾ ਜਿਹੜਾ ਕੀਤਾ, ਸਮਝਦੇ ਨਹੀਂ? ਠੀਕ ਠੀਕ। ਇਸ ਕੰਮ 'ਚ ਵੀ ਇਮਾਨਦਾਰੀ ਹੁੰਦੀ? ਇਹ ਵੀ ਇਮਾਨਦਾਰੀ ਹੈ ਕਿ ਵੀ ਅਸੀਂ ਆਪਣੀ ਮਿਹਨਤ ਕਰਨ ਡੇ ਆ, ਖਲੋ ਕੇ ਧੁੱਪੇ ਖਿਲਾਉਣਾ, ਪਰਸੀਨਿਓ ਪਰਸੀਨੀ ਬੁਰੇ ਹਾਲ, ਆ ਕਈ ਕਾਰ ਵਾਲੇ ਸਾਡੇ 'ਤੇ ਘੱਟਾ ਪਾ ਕੇ ਲੰਘ ਜਾਂਦੇ, ਕਈ ਚਿੱਕੜ ਪਾ ਕੇ ਲੰਘ ਜਾਂਦੇ ਆ, ਠੀਕ ਹੈ? ਇਹ ਅਸੀਂ ਖਲੋਤੇ ਰਹੇ, ਨਹੀਂ ਆਪਣਾ ਕੰਮ ਜੀ ਕਰਨਾ ਹੋਇਆ, ਅਜੇ ਹੁਣ ਤੁਸੀਂ ਇੱਥੇ ਬੈਠੇ ਹੋ ਨਾ ਚੈਨਲ ਤੇ, ਤਨਖਾਹ ਲੈ ਰਹੇ ਹੋ, ਜ਼ਾਹਰੀ ਗੱਲ ਇਹ ਤੁਹਾਡਾ ਕੰਮ ਆ ਨਾ, ਤੇ ਹੋਰ ਉਸੇ ਤਰ੍ਹਾਂ ਹੀ ਸਾਡਾ ਕੰਮ, ਤੁਹਾਡਾ ਵੀ ਕੰਮ ਹੈ, ਸਾਡਾ ਵੀ ਕੰਮ ਹੈ। ਤੇ ਇਹ ਸਦਕਾ ਜਿਹੜਾ ਤੁਸੀਂ ਸੜਕਾਂ ਤੇ ਲੈ ਕੇ ਖਲੋਤੇ, ਤੁਹਾਡੇ ਨਾਲ ਤੁਹਾਡੀਆਂ ਬੁੱਢੀਆਂ ਵੀ ਮੈਂ ਖਲੋਤੀਆਂ ਵੇਖੀਆਂ, ਉਹ ਤੁਹਾਡੇ ਘਰ ਵਾਲੀਆਂ ਹੀ ਹੁੰਦੀਆਂ ਜਾਂ ਹੋਰਾਂ ਦੀਆਂ ਹੁੰਦੀਆਂ? ਸਾਡੀਆਂ ਬੁੱਢੀਆਂ ਸਦਕਾ ਲੈ ਕੇ ਨਹੀਂ ਖਲੋਂਦੀਆਂ, ਅਸੀਂ ਬੁੱਢੀਆਂ ਘਰਾਂ 'ਚ ਬਾਹਰ ਪੜਦਾ ਰੱਖੀਆਂ, ਬੰਦੇ ਕੰਮ ਕਰਨੇ ਅਸੀਂ। ਮੈਂ ਵੇਖੀਆਂ ਸੜਕਾਂ ਤੇ ਖਲੋਤੀਆਂ, ਆਹ ਰਾਵੀ ਦੇ ਪੁਲ ਤੇ ਖਲੋਤੀਆਂ ਹੁੰਦੀਆਂ ਕਿੰਨੀਆਂ ਸਾਰੀਆਂ ਸੜਕਾਂ? ਉਹ ਸਾਡੀਆਂ ਨਹੀਂ ਹੈਗੀਆਂ ਬੁੱਢੀਆਂ, ਉਹ ਕੋਈ ਹੋਰ ਸਦਕੇ ਵਾਲੇ ਨੇ, ਛੱਡੋ ਇਹਨਾਂ ਗੱਲਾਂ ਨੂੰ, ਜਾਣ ਦਿਓ ਤੁਸੀਂ, ਉਹ ਹੋਰ ਨੇ। ਮੈਂ ਨਹੀਂ ਕਦੀ ਆਪਣੀ ਬੁੱਢੀ ਕੋਲ ਸਦਕੇ ਸੁਦਕੇ ਦਾ ਕੰਮ ਨਹੀਂ ਮੈਂ ਕਰਾਇਆ, ਆਹ ਠੱਪੇ ਠੁੱਪੇ ਲਾਉਣ ਚਲੇ ਜਾਓ, ਇੱਜ਼ਤ ਦਾ ਕੰਮ ਆ, ਉਹ ਇੱਜ਼ਤ ਦਾ ਕੰਮ ਮੈਂ ਸਦਕੇ ਵਾਲਾ ਕੰਮ ਮੈਂ ਕਦੀ ਨਹੀਂ ਕਰਾਇਆ। ਤੇ ਸਦਕੇ ਦੀ ਕਮਾਈ ਸਾਰੀ ਜਾ ਕੇ ਬੁੱਢੀ ਨੂੰ ਫੜਾਉਂਦੇ ਜੇ? ਨਹੀਂ, ਨਾਲ ਦੀ ਬਾਜੀ ਨੂੰ ਫੜਾਉਣਾ। ਤੈਨੂੰ ਸਮਝ ਕਿਉਂ ਨਹੀਂ ਹੈਗੀ, ਤੂੰ ਕੌਮੇ 'ਚ ਤਾਂ ਨਹੀਂ ਹੈਗੀ, ਤੈਨੂੰ ਕਿੰਨੇ ਨਿਊਜ਼ ਐਂਕਰ ਬਣਾਇਆ, ਮੇਰੀ ਤਾਂ ਸਮਝ 'ਚ ਨਹੀਂ ਆਉਂਦੇ ਆ, ਹੈ ਤੇਰੇ ਵਰਗੀ ਬੁੱਢੀ ਮਸ਼ਹੂਰ ਹੁੰਦੀ ਕਿ ਟਾਂਗੇ ਦੇ ਪੱਠੇ ਵੀ ਲੈ ਆਉਂਦੀ ਹੈ, ਬੰਦਿਆਂ ਵਰਗੇ ਨੈਣ ਨਕਸ਼ ਨੇ ਤੇਰੇ, ਤੂੰ ਕਿਹੜੇ ਚੱਕਰਾਂ 'ਚ ਪਈ ਹੈ?
ਮਹੱਲੇ 'ਚ ਤੇਰੇ ਵਰਗੀ ਬੁੱਢੀ ਮਸ਼ਹੂਰ ਹੁੰਦੀ ਭਾਊ ਸ਼ਫੀ ਨਹੀਂ ਆਇਆ ਛੱਡ ਇਹਨਾਂ ਗੱਲਾਂ ਨੂੰ ਅੱਛਾ ਕਿ ਗੱਲ ਦੱਸੋ ਤੇਰਾ ਜੁੱਸਾ ਜਿਵੇਂ ਦਾ ਤੇਰਾ ਮੂੰਹ ਚੁੱਪ ਕਰਕੇ ਲੱਸੀ ਵਾਲੀ ਦੁਕਾਨ ਬਣਾ ਮਹੱਲੇ 'ਚ ਤੈਨੂੰ ਸਮਝ ਨਹੀਂ ਆਉਂਦੀ ਤੈਨੂੰ ਕਹਿਣ ਨੇ ਕਿ ਸਦਕਾ ਜਿਹੜਾ ਹੁੰਦਾ ਇਹ ਬਲਾਵਾਂ ਨੂੰ ਟਾਲਦਾ ਸਾਡਾ ਕੰਮ ਆਪਣਾ ਆ ਜਿਹੜਾ ਤੁਸੀਂ ਭੈੜਾ ਜਿਹਾ ਹੁੜੀਆ ਬਣਾਇਆ ਕੋਈ ਭੈੜੀ ਜੀ ਔਰਤ ਵੀ ਫਸੀ ਤਾਂ ਰਹੀ ਹਲੇ ਫਸੀ ਨਹੀਂ ਹੈ ਇਹ ਤੇ ਚੈਨਲ ਤੇ ਮੇਰਾ ਸਵਾਲ ਜਵਾਬ ਵੀ ਕਰੀ ਆਉਂਦੀ ਮੈਂ ਕੋ 5ਵੇਂ ਤੱਕ ਫਸਦੀ ਹੈ ਕਿ ਨਹੀਂ ਫਸਦੀ ਫਸਣੀ ਕਿਵੇਂ ਸੀ ਮੂੰਹ ਤੇ ਚਪੇੜਾ ਖਾਣਾ ਨਹੀਂ ਚਪੇੜਾ ਖਾਣ ਵਾਲੀ ਕਿਹੜੀ ਗੱਲ ਹੈ ਅਸੀਂ ਇੱਥੇ ਚੈਨਲ ਤੇ ਚਪੇੜਾ ਖਾਣ ਆਏ ਜਿਹੋ ਜੀ ਸ਼ਕਲ ਹੋਵੇ ਗੱਲ ਉਹੋ ਜੀ ਕਰਨੀ ਹੈ ਨਾ ਅੱਛਾ ਤੁਹਾਡੀ ਵੀ ਕੋਈ ਸ਼ਕਲ ਅੱਛੀ ਨਹੀਂ ਹੈਗੀ ਤੁਹਾਡਾ ਵੀ ਉਹ ਮੂੰਹ ਜਿਹੜਾ ਪਿੰਡਾਂ 'ਚ ਨਹੀਂ ਮਾਈਆਂ ਕਹਿੰਦੀਆਂ ਬਸ ਵੇਖਦੇ ਚੱਲੋ ਨਿਕਲਦੇ ਚੱਲੋ ਅੱਛਾ ਮੇਰੀ ਗੱਲ ਸੁਣੋ ਹੁਣ ਮੈਨੂੰ ਯਾਦ ਦਿਓ ਬੱਚੇ ਖਲੋਤੇ ਉੱਥੇ ਮਾਲ ਪਿਆ ਕੋਈ ਲੈ ਨਾ ਜਾਵੇ ਬੜੀ ਦੇਰ ਦੇ ਆਏ ਕਦੀ ਪੀਜ਼ਾ ਖਾਧਾ ਜੇ ਹਾਂਜੀ ਖਾਧਾ ਜਿਹੋ ਜੀ ਤੇਰੀ ਸ਼ਕਲ ਰੱਖ ਰੱਖ ਕੇ ਅਗਲਾ ਤੈਨੂੰ ਕੁਛ ਹੋ ਨਹੀਂ ਮਾਰੇ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਜਾਨਦਾਰ ਚੀਜ਼ਾਂ ਫੜ ਕੇ ਤੁਸੀਂ ਵੇਚਦੇ ਹੋ ਉਹਨਾਂ ਨੂੰ ਕੈਦ ਕਰਦੇ ਹੋ ਅਗਰ ਤੁਹਾਡੇ ਬੱਚੇ ਨੂੰ ਕੋਈ ਕੈਦ ਕਰ ਲੈ ਤੇ ਫੇਰ ਓ ਹੋ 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 ਗੱਲ ਕਰਕੇ ਤੇ ਤੁਸੀਂ ਦਿਲ ਹਿਲਾ ਛੱਡਿਆ ਮੇਰਾ ਇਹ ਵੈਸੇ ਗੱਲ ਤੇ ਗਲਤ ਆ ਜਿਹੜੀਆਂ ਅਸੀਂ ਚਿੜੀਆਂ ਫੜ ਕੇ ਲਿਆਉਂਦੇ ਆ ਕਾਂ ਫੜ ਕੇ ਲਿਆਉਂਦੇ ਆ ਉਹਨਾਂ ਦੇ ਮਾਪੇ ਵੀ ਤੇ ਉਹਨਾਂ ਨੂੰ ਲੱਭਦੇ ਹੀ ਹੋਣਗੇ ਜ਼ਾਹਰੀ ਗੱਲ ਹੈ ਬਹੁਤ ਬੁਰੀ ਗੱਲ ਹੈ ਲਓ ਜੀ ਮੈਂ ਏਸੀਐਨ ਤੇ ਬਹਿ ਕੇ ਆਈ ਤੁਹਾਡੇ ਨਾਲ ਵਾਅਦਾ ਕਰਨਾ ਮੈਂ ਖਡਾਉਣੇ ਵੇਚ ਲਾਂਗਾ ਕੋਈ ਸੌਦਾ ਵੇਚ ਲਾਂਗਾ ਬਹੁਤ ਅੱਛੀ ਗੱਲ ਹੈ ਮੱਲਿਆਂ 'ਚ ਸਬਜ਼ੀ ਵੇਚ ਲਾਂਗਾ ਅੱਜ ਤੋਂ ਬਾਅਦ ਮੈਂ ਜਾਨਵਰ ਕੈਦ ਕਰਕੇ ਮੈਂ ਨਹੀਂ ਵੇਚਾਂਗਾ ਸ਼ਾਬਾਸ਼ ਬਹੁਤ ਅੱਛੀ ਗੱਲ ਕੀਤੀ ਸੋ ਜੀ ਨਾਜ਼ਰੀਨ ਤੁਹਾਡੇ ਤੱਕ ਸਾਡੀ ਇੱਕ ਵੀ ਅੱਛੀ ਗੱਲ ਪਹੁੰਚ ਜੇ ਤੇ ਇਸ ਤੋਂ ਵੱਧ ਕੇ ਕੋਈ ਸ਼ੈ ਵੀ ਨਹੀਂ ਜੀ ਸਾਡੇ ਪ੍ਰੋਗਰਾਮ ਨੂੰ ਵੇਖਦੇ ਰਹੋ ਏਸੀਐਨ ਦੇ ਹਾਸੇ ਅਗਲੇ ਪ੍ਰੋਗਰਾਮ ਨਾਲ ਫਿਰ ਮਿਲਾਂਗੇ ਅੱਲਾ ਹਾਫਿਜ਼